ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹਰਪ੍ਰੀਤ ਤੇ ਤੁਸੀਂ ਦੇਖ ਰਹੇ ਹੋ ਅਪਲਾਈ ਸਟੱਡੀ ਵੀਜ਼ਾ ਤੇ ਇੱਕ ਹੋਰ ਫਰੈਸ਼ ਨਿਊ ਵੀਡੀਓ ਜਿੱਥੇ ਅੱਜ ਆਪਾਂ ਗੱਲ ਕਰਾਂਗੇ ਜਾਰਜੀਅਨ ਐਟ iLAC ਕਾਲਜ ਦੇ ਬਾਰੇ। ਇਹ ਜੋ ਕਾਲਜ ਹੈ ਇਸ ਸਮੇਂ 2020 ਦੇ ਵਿੱਚ ਇਸ ਦਾ ਜੋ ਕੈਂਪਸ ਹੈ iLAC 2020 ਦੇ ਵਿੱਚ ਕੰਪਲੀਟ ਹੋਇਆ ਹੈ। ਇਸ ਕੈਂਪਸ ਦੇ ਵਿੱਚ ਤੁਹਾਨੂੰ ਫਿਲਹਾਲ ਸਿਰਫ 4 ਹੀ ਪ੍ਰੋਗਰਾਮ ਮਿਲਣਗੇ, ਲੇਕਿਨ ਇਹ ਚਾਰੋਂ ਦੇ ਚਾਰੋਂ ਪ੍ਰੋਗਰਾਮ ਮੋਸਟ ਲਾਈਕ ਵਾਂਟਡ ਪ੍ਰੋਗਰਾਮਸ ਦਾ ਤੁਸੀਂ ਕਹਿ ਸਕਦੇ ਹੋ, ਜਿਸ ਨੂੰ ਲੈ ਕੇ ਕੋਈ ਵੀ ਬੱਚਾ ਇੰਟਰਨੈਸ਼ਨਲ ਸਟੱਡੀ ਕਰਨ ਜਾਂਦਾ ਤਾਂ ਉਹਦੇ ਵਿੱਚੋਂ ਲਾਈਕ 60% ਬੱਚੇ ਸਿਰਫ ਆਹੀ 4 ਪ੍ਰੋਗਰਾਮ ਲੈ ਕੇ ਆਉਂਦੇ, ਤਾਂ ਚਾਰੋਂ ਦੇ ਚਾਰੋਂ ਪ੍ਰੋਗਰਾਮ ਤੁਹਾਨੂੰ ਜਾਰਜੀਅਨ ਐਟ iLAC ਦੇ ਵਿੱਚ ਮਿਲ ਜਾਣਗੇ। ਪਬਲਿਕ ਕਾਲਜ ਹੈ, ਕੋਈ ਵੀ ਤੁਹਾਨੂੰ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਹੋਏਗੀ। SDS ਪ੍ਰੋਫਾਈਲ ਤੁਸੀਂ ਲਗਾਓਗੇ, ਜੋ ਵੀਜ਼ਾ ਸਕਸੈਸ ਰੇਟ ਹੈ ਉਹ 90% ਤੋਂ ਵੀ ਜ਼ਿਆਦਾ ਹੈ। ਤਾਂ ਅੱਜ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਜਾਰਜੀਅਨ ਐਟ iLAC ਕੈਂਪਸ ਦੇ ਬਾਰੇ ਕੰਪਲੀਟ ਇਨ ਡਿਟੇਲ ਦੇ ਵਿੱਚ ਦੱਸੂਗਾ ਕਿਹੜੇ ਪ੍ਰੋਗਰਾਮਸ ਅਵੇਲੇਬਲ ਨੇ, ਲੈਟਰ ਆਫ ਐਕਸੈਪਟੈਂਸ ਸਾਨੂੰ ਕਿੰਨਾ ਟਾਈਮ ਲੱਗਦਾ ਹੈ, ਪ੍ਰੋਗਰਾਮ ਦੀ ਫੀਸ ਕਿੰਨੀ ਹੈ, ਲੈਟਰ ਆਫ ਐਕਸੈਪਟੈਂਸ ਦੀ ਫੀਸ ਕਿੰਨੀ ਹੈ, ਲਾਈਕ ਤੁਹਾਨੂੰ ਕਲਾਸਿਸ ਵੀਕ ਦੇ ਵਿੱਚ ਕਿੰਨੇ ਡੇਜ਼ ਲਗਾਉਣੀਆਂ ਪੈਣਗੀਆਂ, ਲਾਈਕ ਇਨਵਾਇਰਮੈਂਟ ਕਿੱਦਾਂ ਦਾ ਕਾਲਜ ਦੀ ਲਾਈਕ ਕੈਂਪਸ ਕੁਆਲਿਟੀ ਕਿੱਦਾਂ ਦੀ ਹੈ, ਅਤੇ ਇਸ ਤੋਂ ਬਾਅਦ ਤੁਹਾਨੂੰ ਜੋ ਪੋਸਟ ਸਟੱਡੀ ਵਰਕ ਪਰਮਿਟ ਹੈ ਉਹ ਕਿੰਨੇ ਟਾਈਮ ਦਾ ਮਿਲੇਗਾ। ਇਨ ਕੇਸ ਅਗਰ ਤੁਹਾਡੀ ਰਿਫਿਊਜ਼ਲ ਆਉਂਦੀ ਹੈ ਤਾਂ ਰਿਫੰਡ ਪੋਲਿਸੀ ਕੀ ਹੈ, ਅਤੇ ਤੁਹਾਨੂੰ ਅਗਰ ਤੁਸੀਂ ਫਾਈਲ ਵਿਡਰੋ ਵੀ ਕਰਵਾਉਂਦੇ ਹੋ ਤਾਂ ਵੀ ਰਿਫੰਡ ਪੋਲਿਸੀ ਕੀ ਹੈ। ਉਹ ਸਾਰੀਆਂ ਚੀਜ਼ਾਂ ਦੇ ਬਾਰੇ ਅੱਜ ਇਸ ਵੀਡੀਓ ਵਿੱਚ ਮੈਂ ਡਿਟੇਲ ਨਾਲ ਤੁਹਾਡੇ ਨਾਲ ਇਸ ਵੀਡੀਓ 'ਚ ਗੱਲ ਕਰਾਂਗਾ। ਤਾਂ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੇਗੀ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਫਰੈਂਡਸ ਐਂਡ ਫੈਮਿਲੀ ਮੈਂਬਰਸ ਨਾਲ ਜੋ ਵੀ ਜਾਰਜੀਅਨ ਐਟ iLAC ਕਾਲਜ ਦੇ ਵਿੱਚ ਐਡਮਿਸ਼ਨ ਲੈਣ ਦੇ ਬਾਰੇ ਸੋਚ ਰਹੇ ਨੇ। ਤਾਂ ਹੁਣ ਆਪਾਂ ਇਸ ਵੀਡੀਓ ਨੂੰ ਸਟਾਰਟ ਕਰਦੇ ਹਾਂ। ਤਾਂ ਉਸ ਤੋਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜਾਰਜੀਅਨ ਐਟ iLAC ਕੈਂਪਸ ਜੋ ਹੈ ਇਹ ਤੁਹਾਨੂੰ ਟੋਰਾਂਟੋ ਸਿਟੀ ਦੇ ਵਿੱਚ ਦੇਖਣ ਨੂੰ ਮਿਲੇਗਾ। ਇਸ ਦਾ ਜੋ DLI ਨੰਬਰ ਹੈ ਉਹ ਮੈਂ ਤੁਹਾਨੂੰ ਦੱਸ ਦੇਣਾ, O145777618272। ਇਸ ਕੈਂਪਸ ਦੇ ਵਿੱਚ ਤੁਹਾਨੂੰ ਪੋਸਟ ਸਟੱਡੀ ਵਰਕ ਪਰਮਿਟ ਮਿਲੇਗਾ, ਤੁਹਾਨੂੰ ਲਾਈਕ ਕੁਝ ਕੋਆਪ ਦੇ ਆਪਸ਼ਨਸ ਵੀ ਮਿਲ ਜਾਣਗੇ, ਅਕੋਮੋਡੇਸ਼ਨ ਦਾ ਵੀ ਤੁਹਾਡੇ ਕੋਲ ਆਪਸ਼ਨ ਹੈ, ਅਤੇ ਨਾਲ ਤੁਹਾਨੂੰ ਲਾਈਕ ਕੰਡੀਸ਼ਨਲ ਆਫਰ ਲੈਟਰ ਵੀ ਇਸ ਕਾਲਜ ਦੇ ਵਿੱਚ ਇਸ ਕੈਂਪਸ ਤੋਂ ਤੁਹਾਨੂੰ ਮਿਲ ਜਾਏਗਾ। ਤਾਂ ਉਸ ਤੋਂ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਪ੍ਰੋਗਰਾਮਸ ਦੀ। ਤਾਂ ਪ੍ਰੋਗਰਾਮਸ ਦੇ ਵਿੱਚ ਅਗਰ ਮੈਂ ਗੱਲ ਕਰਾਂ, ਇਸ ਸਮੇਂ ਜਾਰਜੀਅਨ ਐਟ iLAC ਦੇ ਵਿੱਚ ਸਿਰਫ 4 ਹੀ ਪ੍ਰੋਗਰਾਮ ਅਵੇਲੇਬਲ ਨੇ, ਜਿਸ ਵਿੱਚ ਇੱਕ ਜੋ ਹੈ ਉਹ ਅੰਡਰ ਗ੍ਰੈਜੂਏਟ ਕਾਲਜ ਡਿਪਲੋਮਾ ਅਵੇਲੇਬਲ ਹੈ, ਜੋ ਕਿ ਹੈ ਬਿਜ਼ਨਸ ਫੀਲਡ ਦੇ ਵਿੱਚ, ਅਤੇ ਬਾਕੀ ਜੋ 3 ਪ੍ਰੋਗਰਾਮ ਨੇ ਉਹ ਗ੍ਰੈਜੂਏਟ ਸਰਟੀਫਿਕੇਟ ਦੇ ਵਿੱਚ ਆਉਂਦੇ ਨੇ, ਜਿਹਨੂੰ ਕਿ ਬੱਚਾ ਜੋ ਬੈਚਲਰਸ ਕੀਤੀ ਹੋਈ ਹੋ ਜਾਂ ਫਿਰ ਮਾਸਟਰਸ ਕੀਤੀ ਹੋਈ ਹੈ ਉਹ ਬੱਚਾ ਇਸ ਪ੍ਰੋਗਰਾਮ ਦੇ ਵਿੱਚ ਐਡਮਿਸ਼ਨ ਲੈ ਸਕਦਾ ਹੈ। ਗ੍ਰੈਜੂਏਟ ਸਰਟੀਫਿਕੇਟ ਦੇ ਵਿੱਚ ਇਹਨਾਂ ਕੋਲ HRM ਹੈ, ਗਲੋਬਲ ਬਿਜ਼ਨਸ ਮੈਨੇਜਮੈਂਟ ਹੈ, ਅਤੇ ਪ੍ਰੋਜੈਕਟ ਮੈਨੇਜਮੈਂਟ ਦਾ ਪ੍ਰੋਗਰਾਮ ਇਹਨਾਂ ਕੋਲ ਅਵੇਲੇਬਲ ਹੈ। ਤਾਂ ਇਹ 4 ਪ੍ਰੋਗਰਾਮ ਨੇ ਫਿਲਹਾਲ ਜੋ ਕਿ ਤੁਹਾਨੂੰ ਜਾਰਜੀਅਨ ਐਟ iLAC ਕੈਂਪਸ ਦੇ ਵਿੱਚ ਮਿਲਣਗੇ। ਤਾਂ ਉਸ ਤੋਂ ਹੁਣ ਆਪਾਂ ਗੱਲ ਕਰਦੇ ਹਾਂ ਜਾਰਜੀਅਨ ਐਟ iLAC ਕਾਲਜ ਦੇ ਵਿੱਚ ਐਡਮਿਸ਼ਨ ਦੀ ਕੀ ਰਿਕੁਆਇਰਮੈਂਟ ਹੈ। ਤਾਂ ਐਡਮਿਸ਼ਨ ਦੀ ਰਿਕੁਆਇਰਮੈਂਟ ਬਹੁਤ ਹੀ ਜ਼ਿਆਦਾ ਸਿੰਪਲ ਹੈ। ਤੁਹਾਡੇ ਓਵਰਆਲ 50% ਮਾਰਕਸ ਹੋਣੇ ਚਾਹੀਦੇ ਨੇ ਓਵਰਆਲ। ਅਗਰ ਤੁਹਾਡੇ ਇੱਕ ਮੋਡਿਊਲ ਇੱਕ ਲਾਈਕ ਸਬਜੈਕਟ ਦੇ ਵਿੱਚੋਂ 50% ਤੋਂ ਘੱਟ ਵੀ ਨੇ ਤਾਂ ਵੀ ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ, ਤੁਹਾਨੂੰ ਲੈਟਰ ਕਾਲਜ ਤੋਂ ਮਿਲ ਜਾਏਗਾ। ਓਵਰਆਲ ਤੁਹਾਡੇ 50% ਤੋਂ ਜ਼ਿਆਦਾ ਮਾਰਕਸ ਹੋਣੇ ਚਾਹੀਦੇ ਨੇ, ਤੁਹਾਨੂੰ ਜਾਰਜੀਅਨ ਐਟ iLAC ਤੋਂ ਲੈਟਰ ਆਫ ਐਕਸੈਪਟੈਂਸ ਮਿਲ ਜਾਏਗਾ ਵਿਦਆਊਟ ਐਨੀ ਡਾਊਟ। ਇਸ ਤੋਂ ਬਾਅਦ ਦੋਸਤੋ ਆਪਾਂ ਗੱਲ ਕਰਦੇ ਹਾਂ ਇਨਟੇਕਸ ਦੀ। ਤਾਂ ਜਾਰਜੀਅਨ ਐਟ iLAC ਦੇ ਵਿੱਚ ਤੁਹਾਨੂੰ ਜੋ ਬੇਸਿਕ 3 ਇਨਟੇਕ ਨੇ ਉਹੀ ਦੇਖਣ ਨੂੰ ਮਿਲਣਗੇ, ਜਨਵਰੀ, ਮਈ ਅਤੇ ਸੈਪਤੰਬਰ। ਇਸ ਸਮੇਂ ਸੈਪਤੰਬਰ ਇਨਟੇਕ ਵੀ ਓਪਨ ਹੈ, ਜਨਵਰੀ ਇਨਟੇਕ ਵੀ ਓਪਨ ਹੈ। ਅਗਰ ਤੁਸੀਂ ਅਪਲਾਈ ਕਰਨਾ ਚਾਹੋ ਤਾਂ ਦਿੱਤੇ ਕੰਟੈਕਟ ਨੰਬਰ 'ਤੇ ਸਾਨੂੰ ਈਮੇਲ 'ਤੇ ਕੰਟੈਕਟ ਕਰ ਸਕਦੇ ਹੋ। ਤਾਂ ਉਸ ਤੋਂ ਹੁਣ ਆਪਾਂ ਗੱਲ ਕਰਦੇ ਹਾਂ ਜਾਰਜੀਅਨ ਐਟ iLAC ਦੇ ਵਿੱਚ ਤੁਹਾਨੂੰ ਲੈਟਰ ਆਫ ਐਕਸੈਪਟੈਂਸ ਦੀ ਕੀ ਚਾਰਜਿਸ ਲੱਗਣਗੇ। ਤਾਂ ਲੈਟਰ ਆਫ ਐਕਸੈਪਟੈਂਸ ਦੀ ਜੋ ਫੀਸ ਹੈ ਉਹ ਹੈਗੀ $100 ਅਤੇ ਨਾਨ ਰਿਫੰਡੇਬਲ ਫੀਸ ਹੈ। ਲੇਕਿਨ ਤੁਸੀਂ ਅਗਰ ਸਾਡੇ ਥਰੂ ਅਪਲਾਈ ਕਰਦੇ ਹੋ ਜੂਨ ਮੰਥ ਦੇ ਵਿੱਚ ਸੈਪਤੰਬਰ ਜਾਂ ਜਨਵਰੀ ਇਨਟੇਕ ਲਈ ਤਾਂ ਤੁਹਾਨੂੰ 20% ਡਿਸਕਾਊਂਟ ਮਿਲ ਜਾਏਗਾ, ਤੁਹਾਨੂੰ ਸਿਰਫ $80 ਪੇ ਕਰਨੇ ਪੈਣਗੇ। ਅਗਰ ਤੁਸੀਂ ਡਾਇਰੈਕਟ ਅਪਲਾਈ ਕਰਦੇ ਹੋ ਤੁਹਾਨੂੰ $100 ਪੇ ਕਰਨੇ ਪੈਣਗੇ। ਅਗਰ ਤੁਸੀਂ ਸਾਡੇ ਥਰੂ ਅਪਲਾਈ ਕਰਦੇ ਹੋ ਤੁਹਾਨੂੰ $80 ਦੇ ਵਿੱਚ ਅਸੀਂ ਲੈਟਰ ਆਫ ਐਕਸੈਪਟੈਂਸ ਜਾਰਜੀਅਨ ਐਟ iLAC ਦੇ ਉਦੋਂ ਲੈ ਕੇ ਦੇਵਾਂਗੇ, ਕੋਈ ਵੀ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ। ਅਤੇ ਜੋ ਲੈਟਰ ਆਫ ਐਕਸੈਪਟੈਂਸ ਰਿਸੀਵ ਹੋਣ ਦੀ ਟਾਈਮਿੰਗ ਹੈ ਉਹ ਤੁਹਾਨੂੰ ਲਾਈਕ ਅਸੀਂ 4 ਡੇਜ਼ ਦੇ ਵਿੱਚ ਲੈਟਰ ਆਫ ਐਕਸੈਪਟੈਂਸ ਲੈ ਦਾਂਗੇ, ਲੇਕਿਨ ਮੈਕਸ ਜੋ ਹੈ ਟਾਈਮ ਉਹ 1 ਵੀਕ ਦਾ ਲੱਗ ਸਕਦਾ ਹੈ। ਅਤੇ ਜੇਕਰ ਕਿਸੇ ਸਟੂਡੈਂਟ ਨੇ IELTS ਦਾ ਐਗਜ਼ਾਮ ਨਹੀਂ ਦਿੱਤਾ ਹੈ ਲੇਕਿਨ ਉਸ ਕੋਲ IELTS ਦੀ ਲਾਈਕ ਬੁਕਿੰਗ ਹੈ, ਐਗਜ਼ਾਮ ਬੁਕਿੰਗ ਹੈ, ਤਾਂ ਵੀ ਅਸੀਂ ਤੁਹਾਨੂੰ ਜਾਰਜੀਅਨ ਐਟ iLAC ਕਾਲਜ ਤੋਂ ਲੈਟਰ ਆਫ ਐਕਸੈਪਟੈਂਸ ਕੰਡੀਸ਼ਨਲ ਮੰਗਵਾ ਦਾਂਗੇ। ਤਾਂ ਉਸ ਤੋਂ ਹੁਣ ਆਪਾਂ ਗੱਲ ਕਰਦੇ ਹਾਂ IELTS ਦੀ ਰਿਕੁਆਇਰਮੈਂਟ ਜਾਰਜੀਅਨ ਐਟ iLAC ਕਾਲਜ ਦੇ ਵਿੱਚ ਕੀ ਹੈ। ਅਗਰ ਤੁਸੀਂ ਅੰਡਰ ਗ੍ਰੈਜੂਏਟ ਲਈ ਜਾ ਰਹੇ ਹੋ ਤਾਂ ਤੁਹਾਡੀ ਜੋ IELTS ਦੀ ਰਿਕੁਆਇਰਮੈਂਟ ਹੈ ਉਹ 6 ਈਚ ਹੈ ਮਿਨੀਮਮ, ਓਵਰਆਲ 6 ਹੋਣੇ ਚਾਹੀਦੇ ਨੇ ਤੁਹਾਡੇ। ਅਗਰ ਤੁਸੀਂ ਗ੍ਰੈਜੂਏਟ ਸਰਟੀਫਿਕੇਟ ਲਈ ਜਾ ਰਹੇ ਹੋ ਤਾਂ ਤੁਹਾਡੀ ਜੋ IELTS ਦੀ ਰਿਕੁਆਇਰਮੈਂਟ ਹੈ ਉਹ 6.5 ਹੈ ਓਵਰਆਲ, ਅਤੇ ਨਾਟ ਲੈਸ ਦੈਨ 6 ਦੀ ਹੈ। ਅਤੇ ਜਾਰਜੀਅਨ ਐਟ iLAC ਦੇ ਵਿੱਚ PTE ਜੋ ਹੈ ਅਗਰ ਤੁਸੀਂ ਇੰਡੀਆ ਤੋਂ ਅਪਲਾਈ ਕਰ ਰਹੇ ਹੋ ਤਾਂ PTE ਐਕਸੈਪਟਡ ਨਹੀਂ ਹੈ। ਹੋਰ ਕੋਈ ਵੀ ਇੰਗਲਿਸ਼ ਪ੍ਰੋਫੀਸ਼ੀਐਂਸੀ ਲੈਂਗੁਏਜ ਦਾ ਟੈਸਟ ਐਕਸੈਪਟਡ ਨਹੀਂ ਹੈ ਫੋਰ ਵੀਜ਼ਾ ਫਾਈਲਿੰਗ। ਲੇਕਿਨ ਅਗਰ ਤੁਸੀਂ ਡਿਊਲਿੰਗੋ ਕੀਤੀ ਹੈ ਤਾਂ ਤੁਸੀਂ ਲੈਟਰ ਆਫ ਐਕਸੈਪਟੈਂਸ ਕਾਲਜ ਤੋਂ ਮੰਗਵਾ ਸਕਦੇ ਹੋ, ਲੇਕਿਨ ਵੀਜ਼ਾ ਫਾਈਲਿੰਗ ਲਈ ਫਿਰ ਤੁਹਾਨੂੰ IELTS ਦੀ ਜੋ ਹੈ ਰਿਕੁਆਇਰਮੈਂਟ ਹੈ। ਤਾਂ ਡਿਊਲਿੰਗੋ 'ਤੇ ਤੁਸੀਂ ਲੈਟਰ ਆਫ ਐਕਸੈਪਟੈਂਸ ਮੰਗਾ ਸਕਦੇ ਹੋ, ਲੇਕਿਨ PTE
ਅਗਰ ਤੁਹਾਡੀ ਕੀਤੀ ਹੈ ਤਾਂ ਤੁਹਾਡਾ ਲੈਟਰ ਆਫ ਐਕਸੈਪਟੈਂਸ, ਜਾਂ ਫਿਰ ਅਗਰ ਤੁਸੀਂ ਟੋਫਲ ਕੀਤੀ ਹੈ ਤਾਂ ਤੁਸੀਂ ਲੈਟਰ ਆਫ ਐਕਸੈਪਟੈਂਸ ਵੀ ਨਹੀਂ ਮੰਗਵਾ ਸਕਦੇ। ਤਾਂ ਆਇਲਸ ਮਸਟ ਹੈ ਅਗਰ ਤੁਸੀਂ ਜਾਰਜੀਅਨ ਐਟ iLAC ਕੈਂਪਸ ਦੇ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ। ਹੁਣ ਆਪਾਂ ਦੋਸਤੋ ਗੱਲ ਕਰਦੇ ਹਾਂ ਰਿਫੰਡ ਪੋਲਿਸੀ ਦੀ। ਬਹੁਤ ਸਾਰੇ ਬੱਚਿਆਂ ਨੂੰ ਇਹ ਚਿੰਤਾ ਰਹਿੰਦੀ ਹੈ ਕਿ ਇਨ ਕੇਸ ਅਗਰ ਉਹਨਾਂ ਦਾ ਵੀਜ਼ਾ ਰਿਫਿਊਜ਼ ਹੁੰਦਾ, ਜੋ ਕਿ ਬਹੁਤ ਘੱਟ ਚਾਂਸ ਨੇ, ਕਿਉਂਕਿ ਕਾਲਜ ਦਾ ਜੋ ਜਾਰਜੀਅਨ ਐਟ iLAC ਕਾਲਜ ਦਾ ਜੋ ਵੀਜ਼ਾ ਸਕਸੈਸ ਰੇਟ ਹੈ ਉਹ 90% ਹੈ, ਲੇਕਿਨ ਫਿਰ ਵੀ ਇਨ ਕੇਸ ਵੀਜ਼ਾ ਰਿਜੈਕਟ ਹੁੰਦਾ ਤਾਂ 100% ਫੀਸ ਬੱਚੇ ਦੀ ਰਿਫੰਡ ਹੋਏਗੀ, ਇੱਕ ਵੀ ਪੈਸਾ ਨਹੀਂ ਕੱਟਿਆ ਜਾਏਗਾ। ਜੋ ਲਾਈਕ ਮੋਨੇਟਰੀ ਟ੍ਰਾਂਜੈਕਸ਼ਨ ਦੇ ਵਿੱਚ ਜੋ ਟੈਕਸ ਵਗੈਰਾ ਲੱਗਦਾ ਉਹ ਬੱਚੇ ਦਾ ਨੁਕਸਾਨ ਹੋਏਗਾ, ਲੇਕਿਨ ਕਾਲਜ ਤੋਂ ਤੁਹਾਨੂੰ 100% ਫੀਸ ਜੋ ਹੈ ਉਹ ਰਿਫੰਡ ਹੋਏਗੀ। ਲੇਕਿਨ ਅਗਰ ਕਿਸੇ ਬੱਚੇ ਨੇ ਫਾਈਲ ਵਿਦਡਰਾ ਕਰਨੀ ਹੈ, ਉਸਨੇ ਆਪਣੇ ਉਹਨੇ ਲੱਗਿਆ ਕਿ ਮੈਂ ਇਸ ਕਾਲਜ ਦੇ ਵਿੱਚ ਸਟੱਡੀ ਨਹੀਂ ਕਰਨਾ ਚਾਹੁੰਦਾ, ਤਾਂ ਆਪਣੀ ਫਾਈਲ ਵਿਦਡਰਾ ਕਰ ਰਿਹਾ ਵਿਦਆਊਟ ਐਨੀ ਵੀਜ਼ਾ ਰਿਫਿਊਜ਼ਲ, ਤਾਂ ਉਸ ਕੇਸ ਦੇ ਵਿੱਚ ਤੁਹਾਡੇ ਜੋ $2500 ਕੈਨੇਡੀਅਨ ਡਾਲਰ ਨੇ ਉਹ ਡਿਡਕਟ ਹੋਣਗੇ ਤੁਹਾਡੀ ਜੋ ਤੁਹਾਨੂੰ ਫੀਸ ਪੇ ਕੀਤੀ ਹੈ। ਤਾਂ ਇਹ ਹੈ ਜਾਰਜੀਅਨ ਐਟ iLAC ਕਾਲਜ ਦੀ ਰਿਫੰਡ ਪੋਲਿਸੀ। ਤਾਂ ਉਸ ਤੋਂ ਬਹੁਤ ਸਾਰੇ ਬੱਚੇ ਇਹ ਪੁੱਛ ਰਹਿੰਦੇ ਨੇ ਕਿ ਪ੍ਰੋਗਰਾਮ ਦੀ ਲੈਂਥ ਕੀ ਹੈ। ਅਗਰ ਤੁਸੀਂ ਜੋ ਬਿਜ਼ਨਸ ਦੇ ਵਿੱਚ ਜਨਰਲ ਬਿਜ਼ਨਸ ਵਿੱਚ ਅੰਡਰ ਗ੍ਰੈਜੂਏਟ ਪ੍ਰੋਗਰਾਮ ਲਈ ਜਾਂਦੇ ਹੋ ਤਾਂ 2 ਸਾਲ ਦੀ ਹੈ, ਜਿਸ ਦੇ ਵਿੱਚ ਤੁਹਾਨੂੰ ਜੋ ਪੋਸਟ ਸਟੱਡੀ ਵਰਕ ਪਰਮਿਟ ਉਹ 3 ਸਾਲ ਦਾ ਮਿਲੇਗਾ। ਅਗਰ ਤੁਸੀਂ ਗ੍ਰੈਜੂਏਟ ਸਰਟੀਫਿਕੇਟ ਲਈ ਜਾਂਦੇ ਹੋ ਜਿੱਦਾਂ ਕਿ HRM, ਉਹ 1 ਈਅਰ ਦਾ ਪ੍ਰੋਗਰਾਮ ਹੈ, 2 ਮੰਥਸ ਦੀ ਤੁਹਾਡੀ ਕੋਆਪ ਹੈ। ਉਸ ਦੇ ਵਿੱਚ ਅਗਰ ਤੁਸੀਂ ਗਲੋਬਲ ਬਿਜ਼ਨਸ ਮੈਨੇਜਮੈਂਟ ਦੇ ਵਿੱਚ ਜਾਂਦੇ ਹੋ ਤਾਂ ਤੁਹਾਨੂੰ 2 ਸਾਲ ਦਾ ਜੋ ਪ੍ਰੋਗਰਾਮ ਹੈ ਉਸ ਦੇ ਵਿੱਚ ਤੁਹਾਨੂੰ 3 ਇਅਰਸ ਦਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲੇਗਾ, ਜੋ ਕਿ ਕਾਫੀ ਅੱਛੀ ਗੱਲ ਹੈ। ਗਲੋਬਲ ਬਿਜ਼ਨਸ ਮੈਨੇਜਮੈਂਟ ਦੇ ਵਿੱਚ ਅਗਰ ਤੁਸੀਂ ਜਾਂਦੇ ਹੋ 2 ਸਾਲ ਦੀ ਪ੍ਰੋਗਰਾਮ, 3 ਸਾਲ ਦਾ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ, ਤੁਹਾਨੂੰ 5 ਇਅਰਸ ਕੈਨੇਡਾ ਵਿੱਚ ਸਟੇ ਕਰਨ ਦਾ ਮੌਕਾ ਮਿਲਦਾ, ਜਿਸ ਤੋਂ ਬਾਅਦ ਤੁਹਾਡੇ PR ਦੇ ਚਾਂਸਸ ਵੀ ਬਹੁਤ ਵੱਧ ਜਾਂਦੇ ਨੇ। ਅਗਰ ਤੁਸੀਂ ਪ੍ਰੋਜੈਕਟ ਮੈਨੇਜਮੈਂਟ ਦੇ ਚਾਹੁੰਦੇ ਤਾਂ 1 ਈਅਰ ਦਾ ਹੈ, ਅਤੇ ਤੁਹਾਨੂੰ ਪੋਸਟ ਸਟੱਡੀ ਵਰਕ ਪਰਮਿਟ ਜੋ ਹੈ ਉਹ 1 ਈਅਰ ਦਾ ਹੀ ਮਿਲੇਗਾ। ਤਾਂ ਇਹ ਸੀ ਪ੍ਰੋਗਰਾਮਸ ਦੀ ਲੈਂਥ। ਹੁਣ ਆਪਾਂ ਗੱਲ ਕਰਦੇ ਹਾਂ ਗੈਪ ਵਾਲੇ ਸਟੂਡੈਂਟਸ ਦੀ। ਤਾਂ ਜਾਰਜੀਅਨ ਐਟ iLAC ਦੇ ਵਿੱਚ ਅਗਰ ਤੁਸੀਂ ਗ੍ਰੈਜੂਏਟ ਸਰਟੀਫਿਕੇਟ ਲਈ ਜਾਂਦੇ ਹੋ ਤਾਂ ਤੁਹਾਡਾ ਮੈਕਸਿਮਮ ਅਪ ਟੂ 5 ਇਅਰਸ ਦਾ ਗੈਪ ਚੱਲ ਜਾਏਗਾ, ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ। ਅਗਰ ਤੁਸੀਂ ਅੰਡਰ ਗ੍ਰੈਜੂਏਟ ਪ੍ਰੋਗਰਾਮ ਲਈ ਜਾਂਦੇ ਹੋ ਤਾਂ 2 ਸਾਲ ਦਾ ਗੈਪ ਤੁਹਾਡਾ ਐਕਸੈਪਟਡ ਹੈ, ਕੋਈ ਵੀ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ। ਤਾਂ ਉਸ ਤੋਂ ਇਹ ਤਾਂ ਹੋਗੀ ਓਵਰਆਲ ਇਨਫੋਰਮੇਸ਼ਨ ਅਬਾਊਟ ਜਾਰਜੀਅਨ ਐਟ iLAC ਕਾਲਜ। ਲੇਕਿਨ ਅਗਰ ਮੈਂ ਹੁਣ ਗੱਲ ਕੁਝ ਸਪੈਸੀਫਿਕ ਪੁਆਇੰਟਸ ਦੀ, ਅਗਰ ਤੁਸੀਂ ਜਾਰਜੀਅਨ ਐਟ iLAC ਦੇ ਵਿੱਚ ਬਿਜ਼ਨਸ ਫੀਲਡ ਦੇ ਵਿੱਚ ਅਗਰ ਤੁਸੀਂ UG ਪ੍ਰੋਗਰਾਮ ਲੈਂਦੇ ਹੋ ਤਾਂ ਉਹਦੇ ਵਿੱਚ ਮੈਥਸ ਦੀ ਰਿਕੁਆਇਰਮੈਂਟ ਹੈ। ਅਗਰ ਕਿਸੇ ਬੱਚੇ ਦਾ ਕਮਰਸ ਫੀਲਡ ਹੈ, ਜਿੱਦਾਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਇੰਡੀਆ ਦੇ ਜ਼ਿਆਦਾਤਰ ਜੋ ਕਾਮਰਸ ਫੀਲਡ ਦੇ ਸਟੂਡੈਂਟਸ ਹੁੰਦੇ ਉਹਦੇ ਕੋਲ ਮੈਥਸ ਨਹੀਂ ਹੁੰਦਾ, ਤਾਂ ਇਨ ਕੇਸ ਅਗਰ ਤੁਸੀਂ ਕਾਮਰਸ ਦੇ ਸਟੂਡੈਂਟ ਹੋ, +2 ਦੇ ਵਿੱਚ ਤੁਹਾਡੇ ਕੋਲ ਮੈਥਸ ਨਹੀਂ ਹੈ, ਤਾਂ ਜਾਰਜੀਅਨ ਐਟ iLAC ਦੇ ਵਿੱਚ ਤੁਹਾਨੂੰ ਇੱਕ ਆਪਸ਼ਨ ਇਹ ਮਿਲਦਾ, ਅਗਰ ਤੁਹਾਡੇ 10th ਦੇ ਵਿੱਚੋਂ 60% ਤੋਂ ਜ਼ਿਆਦਾ ਮੈਥਸ ਦੇ ਵਿੱਚ ਮਾਰਕਸ ਨੇ ਤਾਂ ਤੁਸੀਂ ਬਿਜ਼ਨਸ ਪ੍ਰੋਗਰਾਮ ਲਈ ਅਪਲਾਈ ਕਰ ਸਕਦੇ ਹੋ। ਤੁਹਾਨੂੰ 10th ਦਾ DMC ਤੁਹਾਡਾ ਲੱਗੇਗਾ, ਉਹਦੇ ਵਿੱਚ 60% ਤੋਂ ਜ਼ਿਆਦਾ ਮਾਰਕਸ ਹੈਗੇ ਨੇ, ਤੁਹਾਨੂੰ ਮੈਥਸ ਦੀ ਕੋਈ ਇਸ਼ੂ ਵਾਲੀ ਗੱਲ ਨਹੀਂ ਹੈ, ਤੁਸੀਂ ਬਿਜ਼ਨਸ ਪ੍ਰੋਗਰਾਮ ਦੇ ਵਿੱਚ ਐਡਮਿਸ਼ਨ ਲੈ ਸਕਦੇ ਹੋ। ਤੁਹਾਨੂੰ ਜੋ ਲੈਟਰ ਆਫ ਐਕਸੈਪਟੈਂਸ ਆ ਜਾਏਗਾ। ਅਗਰ ਤੁਹਾਡੇ ਮੈਥਸ ਲਿਆ ਹੋਇਆ ਤਾਂ ਤੁਹਾਡੇ +2 ਦੇ ਵਿੱਚ ਮੈਥਸ ਦੇ ਵਿੱਚ ਜੋ ਰਿਕੁਆਇਰਮੈਂਟ ਉਹ ਸਿਰਫ 50% ਦੀ ਹੈ, 50% ਤੁਹਾਡੇ ਮੈਥਸ ਦੇ ਵਿੱਚ ਹੋਣੇ ਚਾਹੀਦੇ ਆ। ਤੁਸੀਂ ਜਾਰਜੀਅਨ ਐਟ iLAC ਦੇ ਵਿੱਚ ਐਡਮਿਸ਼ਨ ਲੈ ਸਕਦੇ ਹੋ ਵਿਦਆਊਟ ਐਨੀ ਡਾਊਟ। ਹੁਣ ਆਪਾਂ ਗੱਲ ਕਰਦੇ ਦੋਸਤੋ ਬਹੁਤ ਹੀ ਜੋ ਇੰਪੋਰਟੈਂਟ ਗੱਲ ਹੈ, ਜੋ ਜ਼ਿਆਦਾਤਰ ਬੱਚੇ ਮੈਨੂੰ ਕਾਲ ਕਰਕੇ ਪੁੱਛਦੇ ਰਹਿੰਦੇ ਕਿ ਸਰ ਇਸ ਕਾਲਜ ਦੇ ਵਿੱਚ ਕਲਾਸਿਸ ਕਿੰਨੇ ਡੇਜ਼ ਲੱਗਣਗੀਆਂ ਪਰ ਵੀਕ। ਅਗਰ ਤੁਸੀਂ ਅੰਡਰ ਗ੍ਰੈਜੂਏਟ ਪ੍ਰੋਗਰਾਮ ਲਈ ਜਾਂਦੇ ਹੋ ਜਾਰਜੀਅਨ ਐਟ iLAC ਦੇ ਵਿੱਚ ਤਾਂ ਤੁਹਾਡੀ 5 ਡੇਜ਼ ਕਲਾਸਿਸ ਲੱਗਣਗੀਆਂ। ਜੋ ਕਲਾਸਿਸ ਦੀ ਟਾਈਮਿੰਗ ਆ ਉਹ 2.5 ਆਵਰ ਦੀ ਹੈ, ਇਸ ਤੋਂ ਜ਼ਿਆਦਾ ਕਲਾਸਿਸ ਨਹੀਂ ਲੱਗਦੀਆਂ। ਅਗਰ ਤੁਸੀਂ PG ਪ੍ਰੋਗਰਾਮ ਲਈ ਜਾਂਦੇ ਹੋ, ਪੋਸਟ ਗ੍ਰੈਜੂਏਟ ਸਰਟੀਫਿਕੇਟ ਲਈ ਜਾਂਦੇ ਹੋ, ਤਾਂ ਜੋ ਮੈਨੂੰ ਜਾਰਜੀਅਨ ਐਟ iLAC ਕਾਲਜ ਦੀ ਸਭ ਤੋਂ ਅੱਛੀ ਗੱਲ ਲੱਗੀ, ਇੱਥੇ ਜੋ ਕਲਾਸਿਸ ਨੇ ਉਹ ਵੀਕ ਦੇ ਵਿੱਚ ਸਿਰਫ 3 ਡੇਜ਼ ਲੱਗਦੀਆਂ ਨੇ, ਅਤੇ ਜੋ ਕਲਾਸਿਸ ਦੀ ਲੈਂਥ ਹੈ ਉਹ ਵੀ 2.5 ਆਵਰ ਹੀ ਹੈ ਸਿਰਫ। ਤਾਂ ਤੁਹਾਡੇ ਕੋਲ ਐਕਸਪਲੋਰ ਕਰਨ ਨੂੰ, ਜੋਬ ਕਰਨ ਨੂੰ ਬਹੁਤ ਜ਼ਿਆਦਾ ਆਪਸ਼ਨ ਨੇ ਜਾਰਜੀਅਨ ਐਟ iLAC ਕਾਲਜ ਦੇ ਵਿੱਚ। ਤਾਂ ਹੀ ਮੈਂ ਇਸ ਕਾਲਜ ਨੂੰ ਇਸ ਸਮੇਂ ਥੋੜ੍ਹਾ ਜਿਹਾ ਪ੍ਰਮੋਟ ਕਰ ਰਿਹਾ, ਅਤੇ ਡਾਇਰੈਕਟ ਹੋਣ ਦੀ ਵਜ੍ਹਾ ਨਾਲ ਅਸੀਂ ਤੁਹਾਨੂੰ ਲੈਟਰ ਆਫ ਐਕਸੈਪਟੈਂਸ 'ਤੇ 20% ਡਿਸਕਾਊਂਟ ਵੀ ਦੇ ਰਹੇ ਹਾਂ। ਪਬਲਿਕ ਕਾਲਜ ਹੈ, ਕੋਈ ਵੀ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ। ਲੈਟਰ ਆਫ ਐਕਸੈਪਟੈਂਸ ਆਉਣ ਦੀ ਸਪੀਡ ਬਹੁਤ ਹੀ ਜ਼ਿਆਦਾ ਫਾਸਟ ਹੈ। ਜੋ ਕਲਾਸਿਸ ਨੇ ਉਸਨੇ ਮੈਨੂੰ ਜਾਰਜੀਅਨ ਐਟ iLAC ਕਾਲਜ ਦੇ ਵਿੱਚ ਕਾਫੀ ਜ਼ਿਆਦਾ ਅਟਰੈਕਟ ਕੀਤਾ। ਕਾਫੀ ਤੁਹਾਨੂੰ ਫਰੀडम ਦਿੱਤੀ ਜਾਂਦੀ ਹੈ, ਤੁਸੀਂ ਆਪਣਾ ਐਕਸਪਲੋਰ ਕਰ ਸਕਦੇ ਹੋ ਕੈਨੇਡਾ ਨੂੰ, ਤੁਸੀਂ ਜੋਬ ਕਰ ਸਕਦੇ ਹੋ। ਤਾਂ ਜੋ ਗ੍ਰੈਜੂਏਸ਼ਨ ਵਾਲੇ ਸਟੂਡੈਂਟਸ ਨੇ ਉਸ ਦੇ ਲਈ ਬਹੁਤ ਹੀ ਅੱਛਾ ਆਪਸ਼ਨ ਹੈ ਜਾਰਜੀਅਨ ਐਟ iLAC। ਤੁਸੀਂ ਐਡਮਿਸ਼ਨ ਲੈ ਸਕਦੇ ਹੋ। ਅਗਰ ਤੁਸੀਂ ਲੈਟਰ ਆਫ ਐਕਸੈਪਟੈਂਸ ਅਪਲਾਈ ਕਰਦੇ ਹੋ ਇਸ ਸਮੇਂ ਸਾਡੇ ਥਰੂ, ਤਾਂ ਤੁਹਾਨੂੰ 20% ਡਿਸਕਾਊਂਟ ਵੀ ਲੈਟਰ ਆਫ ਐਕਸੈਪਟੈਂਸ 'ਤੇ ਮਿਲੇਗਾ 100% ਗਾਰੰਟੀ ਨਾਲ ਜੂਨ ਦੇ ਐਂਡ ਤੱਕ। ਤਾਂ ਇਹ ਤੁਹਾਡੇ ਕੋਲ ਜੋ ਬੈਸਟ ਪ੍ਰੋਗਰਾਮਸ ਨੇ, ਜੋ ਬੇਸਿਕ ਸਟੂਡੈਂਟਸ ਹੁੰਦੇ ਨੇ ਉਹ ਕਿਸ ਲਈ ਜਾਂਦੇ ਨੇ, ਗਲੋਬਲ ਬਿਜ਼ਨਸ ਮੈਨੇਜਮੈਂਟ, ਪ੍ਰੋਜੈਕਟ ਮੈਨੇਜਮੈਂਟ ਲਈ, HRM ਲਈ, ਜੋ ਗ੍ਰੈਜੂਏਟ ਸਟੂਡੈਂਟਸ ਨੇ ਉਹਨਾਂ ਲਈ ਇਹ ਤਿੰਨੋਂ ਪ੍ਰੋਗਰਾਮ ਬੈਸਟ ਨੇ। ਕੋਈ ਵੀ ਸਟਰੀਮ ਦਾ ਸਟੂਡੈਂਟ ਹੋਵੇ ਅਪਲਾਈ ਕਰ ਸਕਦਾ ਹੈ, ਵੀਜ਼ਾ ਚਾਂਸਿਸ ਹਮੇਸ਼ਾ ਹਾਈ ਰਹਿੰਦੇ ਨੇ। ਅਤੇ ਅਗਰ ਤੁਸੀਂ ਕਾਮਰਸ ਸਟੂਡੈਂਟ ਹੋ, ਆਫਟਰ +2 ਹੋ,
ਤੁਹਾਡੇ 10th ਦੇ ਵਿੱਚ 60% ਤੋਂ ਜ਼ਿਆਦਾ ਮੈਥਸ ਦੇ ਵਿੱਚ ਹੈਗੇ ਨੇ ਤਾਂ ਵੀ ਤੁਸੀਂ ਅਪਲਾਈ ਕਰ ਸਕਦੇ ਹੋ, ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ। ਵੀਜ਼ਾ ਜੋ ਸਕਸੈਸ ਰੇਟ ਹੈ SDS ਕੈਟਾਗਰੀ ਦੇ ਵਿੱਚ 90% ਹੈ, ਜੋ ਕਿ ਬਹੁਤ ਹੀ ਹਾਈ ਹੈ। ਰੇਅਰ ਕਾਲਜਿਸ ਨੇ ਜਿਨ੍ਹਾਂ ਦਾ ਇੰਨਾ ਹਾਈ ਸਕਸੈਸ ਰੇਟ ਹੈ। ਇੱਕ ਤਾਂ ਇਹ ਨਿਊ ਕਾਲਜ ਹੈ, ਇਸ ਕਰਕੇ ਵੀ ਇਹਦਾ ਜੋ ਸਕਸੈਸ ਰੇਟ ਹੈ ਉਹ ਜ਼ਿਆਦਾ ਹੈ। ਜੋ ਪੁਰਾਣੇ ਕਾਲਜ ਨੇ ਉਸ ਦੇ ਬਾਰੇ ਐਮਬੈਸੀ ਨੂੰ ਜ਼ਿਆਦਾ ਇਨਫੋਰਮੇਸ਼ਨ ਮਿਲਦੀ ਹੈ। ਤਾਂ ਨਿਊ ਕਾਲਜ ਦੇ ਵਿੱਚ ਸਟੂਡੈਂਟਸ ਵੀ ਘੱਟ ਅਪਲਾਈ ਕਰ ਰਹੇ ਨੇ, ਲੇਕਿਨ ਜੋ ਸਕਸੈਸ ਰੇਟ ਹੈ ਉਹ ਵੀਜ਼ਾ ਦਾ, ਕਿਉਂਕਿ ਇੱਕ ਜਾਰਜੀਅਨ ਦਾ iLAC ਕੈਂਪਸ ਹੈ, ਤਾਂ ਇੱਥੇ ਜੋ ਵੀਜ਼ਾ ਸਕਸੈਸ ਰੇਟ ਹੈ ਉਹ ਬਹੁਤ ਹੀ ਜ਼ਿਆਦਾ ਹਾਈ ਰਹਿੰਦਾ ਹੈ। ਤਾਂ ਮੈਂ ਜਾਰਜੀਅਨ ਐਟ iLAC ਨੂੰ 100% ਰੈਕਮੈਂਡ ਕਰਦਾ। ਅਗਰ ਤੁਸੀਂ ਇਹਨਾਂ ਚਾਰੇ ਪ੍ਰੋਗਰਾਮ ਦੇ ਵਿੱਚ ਕੋਈ ਵੀ ਪ੍ਰੋਗਰਾਮ ਲੈਣਾ ਚਾਹੁੰਦੇ ਹੋ, ਤੁਸੀਂ ਸਾਨੂੰ ਡਾਇਰੈਕਟ ਕੰਟੈਕਟ ਕਰ ਸਕਦੇ ਹੋ। ਆਪਣੀ ਪ੍ਰੋਫਾਈਲ ਸਾਡੇ ਥਰੂ ਅਸੈਸ ਕਰਵਾ ਕੇ ਲੈਟਰ ਆਫ ਐਕਸੈਪਟੈਂਸ ਮੰਗਵਾ ਸਕਦੇ ਹੋ। ਤੁਹਾਡੀ ਵੀਜ਼ਾ ਫਾਈਲਿੰਗ ਵੀ ਅਸੀਂ ਕਰਕੇ ਦੇਵਾਂਗੇ ਵਿਦਆਊਟ ਐਨੀ ਡਾਊਟ, ਤਾਂ ਤੁਹਾਨੂੰ ਕੋਈ ਵੀ ਪਰੇਸ਼ਾਨੀ ਇਸ ਕਾਲਜ ਦੇ ਵਿੱਚ ਨਹੀਂ ਹੋਏਗੀ। ਅਤੇ ਇੱਕ ਹੋਰ ਤੁਹਾਨੂੰ ਇੰਪੋਰਟੈਂਟ ਪੁਆਇੰਟ ਦੱਸਦਾ, ਅਗਰ ਤੁਸੀਂ ਔਨਸ਼ੋਰ ਸਟੂਡੈਂਟ, ਤੁਸੀਂ ਕੈਨੇਡਾ ਦੇ ਵਿੱਚੋਂ, ਤੁਸੀਂ ਜਾਰਜੀਅਨ ਐਟ iLAC ਦੇ ਵਿੱਚ ਐਡਮਿਸ਼ਨ ਲੈਣਾ ਚਾਹੁੰਦੇ ਤਾਂ PD ਐਕਸੈਪਟਡ ਹੈ, ਲੇਕਿਨ ਅਗਰ ਤੁਸੀਂ ਇੰਡੀਆ ਤੋਂ ਅਪਲਾਈ ਕਰ ਰਹੇ ਹੋ ਤਾਂ PD ਐਕਸੈਪਟਡ ਨਹੀਂ ਹੈਗੀ। ਸੈਕਿੰਡ ਮੋਸਟ ਇੰਪੋਰਟੈਂਟ ਚੀਜ਼, ਅਗਰ ਤੁਸੀਂ ਡਿਸਟੈਂਸ ਐਜੂਕੇਸ਼ਨ ਕੀਤੀ ਹੈ ਤਾਂ ਤੁਸੀਂ ਐਲੀਜੀਬਲ ਨਹੀਂ ਹੈਗੇ ਜਾਰਜੀਅਨ ਐਟ iLAC ਦੇ ਵਿੱਚ ਅਪਲਾਈ ਕਰਨ ਦੇ ਲਈ। ਤਾਂ ਇਹ ਇੰਪੋਰਟੈਂਟ ਚੀਜ਼ਾਂ ਸੀ ਜੋ ਮੈਂ ਤੁਹਾਨੂੰ ਦੱਸਣੀਆਂ ਜ਼ਰੂਰੀ ਸਮਝਦਾ ਸੀ। ਤਾਂ ਉਸ ਤੋਂ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਇਸ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਫਰੈਂਡਸ ਐਂਡ ਫੈਮਿਲੀ ਮੈਂਬਰਸ ਨਾਲ। ਅਤੇ ਜੇਕਰ ਤੁਹਾਡਾ ਕੋਈ ਵੀ ਕੁਐਸਚਨ ਜਾਂ ਕੁਐਰੀ ਹੈ ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਨੀਚੇ ਦਿੱਤੇ ਕੰਟੈਕਟ ਨੰਬਰ 'ਤੇ। ਆਪਣੀ ਅਗਰ ਤੁਸੀਂ ਵੀਜ਼ਾ ਫਾਈਲ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਨੀਚੇ ਦਿੱਤੇ ਗਏ ਨੰਬਰ 'ਤੇ ਕੰਟੈਕਟ ਕਰਕੇ ਸਾਡੀ ਟੀਮ ਨਾਲ ਗੱਲ ਕਰ ਸਕਦੇ ਹੋ। ਕੋਈ ਵੀ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ। ਤਾਂ ਹੁਣ ਮੈਨੂੰ ਦਿਓ ਇਜਾਜ਼ਤ ਜੀ, ਸਤਿ ਸ਼੍ਰੀ ਅਕਾਲ।